ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਕੀ ਹਾਲ ਚਾਲ ਆ ਸਾਰੇ ਸੱਜਣ ਮਿੱਤਰਾਂ ਦਾ ਜਿਹੜੀ ਅੱਜ ਦੀ ਵੀਡੀਓ ਹੈ ਉਹ ਖਾਸ ਹੋਣ ਵਾਲੀ ਆ ਫਾਰਮ ਟਰੈਕ ਦੇ ਫੈਨਸ ਵਾਸਤੇ ਕਈ ਵਾਰ ਕੀ ਹੁੰਦਾ ਹਰ ਬੰਦਾ ਜਿਹਨੇ ਪੁਰਾਣਾ ਟਰੈਕਟਰ ਜਿਹੜਾ ਚਲਾਇਆ ਹੁੰਦਾ ਉਹਨੂੰ ਇਹ ਪਸੰਦ ਕਰਦਾ ਉਹਦੀ ਉਹ ਵੇਟ ਕਰਦਾ ਕਿ ਉਹਦੇ 'ਚ ਸਾਰੇ ਉਹ ਫੰਕਸ਼ਨ ਹੋਣ ਤਾਂ ਕਿ ਅਸੀਂ ਉਹ ਟਰੈਕਟਰ ਆ ਜਿਹੜਾ ਉਹ ਲਈਏ ਗੱਲ ਹੋਣੀ ਆ ਫਾਰਮ ਟਰੈਕ ਦੀ ਪਹਿਲਾਂ ਤਾਂ ਮੈਂ ਇਹ ਥੋੜ੍ਹੀਆਂ ਜਿਹੀਆਂ ਗੱਲਾਂ ਕਲੀਅਰ ਕਰਦਾ ਕਿ ਜਿਹੜਾ ਫਾਰਮ ਟਰੈਕ ਹੈ ਅੱਜ ਤਿੰਨ ਪਹਿਲਾਂ ਤਾਂ ਲੋਹਾਈ 'ਚ ਆਉਂਦਾ ਹੁੰਦਾ ਸੀ ਫਿਰ ਉਹ ਤੋਂ ਬਾਅਦ T20 ਮਾਡਲ ਆਉਣ ਲੱਗ ਗਿਆ ਹੁਣ T20 'ਚ ਆਉਂਦਾ 60-55 ਅਤੇ ਫਾਰਮ ਟਰੈਕ 60 ਉਹ ਤੋਂ ਜਿਹੜੇ ਉੱਪਰ ਵਾਲੇ ਮਾਡਲ ਆਉਂਦੇ ਨੇ ਉਹ ਲੋਹਾਈ ਮੀਡੀਅਮ 'ਚ ਕਰਾਰੋ 'ਚ ਆਉਂਦੇ ਨੇ ਲੋਹਾਈ ਮੀਡੀਅਮ ਦੀ ਤਾਂ ਆਪਾਂ ਗੱਲ ਛੱਡ ਦਈਏ T20 'ਚ ਕੀ ਸਮੱਸਿਆ ਸੀ ਕਿ ਤੋਰਾ 1800 RPM ਅਤੇ 2.0 ਦੋ ਕਿਲੋਮੀਟਰ ਦਾ ਬਣਦਾ ਹੁੰਦਾ ਸੀ ਪਹਿਲੇ ਲੋਅ 'ਚ ਸੁਪਰ ਸੀਡਰ 'ਤੇ ਟਰੈਕਟਰ ਸਹੀ ਨਹੀਂ ਸੀ ਚੱਲਦਾ ਰੋਟਾਵੇਟਰ 'ਤੇ ਵੀ ਜੇ ਜਾਣੀ ਜ਼ਿਆਦਾ ਕਿਤੇ ਮੋਈ ਮਲਾਈ ਕਰਨੀ ਆ ਹੌਲੀ ਤੋਰਨਾ ਹੌਲੀ ਨਹੀਂ ਸੀ ਚੱਲਦਾ ਉਹਦਾ ਆਪਸ਼ਨ ਕੰਪਨੀ ਨੇ ਕੱਢਤਾ ਅਤੇ ਜਿਹੜੇ ਤੁਹਾਡੇ T20 ਟਰੈਕਟਰ ਨੇ ਇਹ ਵੀ ਮੈਂ ਗੱਲ ਐਡ ਔਨ ਕਰਦਾ ਜਿਹੜੇ ਪਹਿਲਾਂ ਤੁਹਾਡੇ ਕੋਲ ਚੱਲ ਰਹੇ ਨੇ ਉਹਨਾਂ 'ਚ ਵੀ ਤੁਸੀਂ ਇਹ ਕੰਪਨੀ ਤੋਂ ਜਾ ਕੇ ਕਾਊਂਟਰ ਚੇਂਜ ਕਰਾ ਕੇ ਇਹ ਆਪਸ਼ਨ ਲਵਾ ਸਕਦੇ ਹੋ ਉਹ ਤੋਰਾ ਕਿਹੜਾ ਕਿਹੜਾ ਉਹਦੀ ਆਪਾਂ ਸਾਰੀ ਗੱਲ ਤਫਸੀਲ ਨਾਲ ਗੱਲ ਕਰ ਲਈਏ ਅੱਗੇ ਮੈਂ ਤੁਹਾਨੂੰ ਵੀਡੀਓ ਕਲਿਪਸ ਵੀ ਦਿਖਾਊਂਗਾ ਟਰੈਕਟਰ ਚੱਲਦੇ ਹੁੰਦੀ ਹੈ ਪਹਿਲਾਂ ਜੇ ਆਪਾਂ ਟਰੈਕਟਰ ਲਾਈਏ ਫਾਰਮ ਟਰੈਕ 60 T20 ਅਤੇ 60-55 T20 ਜੇ ਉਹਦੀ ਨੋਰਮਲ ਸਪੀਡ ਲਾਈਏ ਉਹਦੀ ਸਪੀਡ ਹੁੰਦੀ ਆ 2.0 ਦੋ ਕਿਲੋਮੀਟਰ ਦੀ ਨੋਰਮਲ ਸਪੀਡ ਹੈਗੀ ਉਹ ਤੋਂ ਬਾਅਦ ਇੱਕ ਆਪਸ਼ਨ ਕੰਪਨੀ ਨੇ ਦੇਤਾ ਜਿਹੜਾ ਕੰਪਨੀ ਫਿੱਟਡ ਵੀ ਆ ਰਿਹਾ ਉਹਨੂੰ ਕਹਿੰਦੇ ਨੇ 33% ਸਪੀਡ ਨੂੰ ਘਟਾਉਣਾ ਜੇ ਤੁਸੀਂ 33% ਵਾਲੀਆਂ ਉਹ 'ਚ ਗਰਾਰੀਆਂ ਪਾ ਲੈਂਦੇ ਹੋ ਟਰੈਕਟਰ 'ਚ ਉਹ ਕੰਪਨੀ ਵੱਲੋਂ ਪਾ ਕੇ ਡੀਲਰ ਪਾ ਕੇ ਦਿੰਦੇ ਨੇ ਤੁਸੀਂ ਕੰਟੈਕਟ ਕਰ ਸਕਦੇ ਹੋ 15-20 ਹਜ਼ਾਰ ਦਾ ਜੋ ਵੀ ਖਰਚਾ ਉਹਨਾਂ ਦਾ ਕੰਮ ਹੈ 33% ਸਪੀਡ ਘੱਟ ਜਾਂਦੀ ਆ ਉਹਦੇ ਨਾਲ ਸਪੀਡ ਆਉਂਦੀ ਆ 1.7 ਦੀ 1.7 ਦੀ ਸਪੀਡ ਰਹਿ ਜਾਂਦੀ ਆ 33% ਨਾਲ ਉਹ ਤੋਂ ਬਾਅਦ ਇੱਕ ਹੋਰ ਕੰਪਨੀ ਦਾ ਆਪਸ਼ਨ ਆ 50% ਤੋਰਾ ਘਟਾਉਣਾ ਇਹ ਉਹਨਾਂ ਨੇ ਤਾਂ ਇਹ ਦੇਖ ਕੇ ਕੀਤਾ ਕਿ ਸਮੱਸਿਆ ਆ ਰਹੀ ਸੀ ਜੇ 50% ਵਾਲੀ ਆਪਾਂ ਗਰਾਰੀ ਪਾ ਦਿੰਦੇ ਹਾਂ ਤਾਂ ਜਿਹੜਾ ਤੋਰਾ ਹੈ ਉਹ ਪਹਿਲੇ ਗੇਅਰ 'ਚ 1 ਕਿਲੋਮੀਟਰ ਤੋਂ ਥੱਲੇ ਚੱਲਿਆ ਜਾਂਦਾ ਕ੍ਰੀਪ ਸਪੀਡ ਆ ਜਾਂਦੀ ਹੈ 1 ਕਿਲੋਮੀਟਰ ਜਾਂ 1 ਕਿਲੋਮੀਟਰ ਤੋਂ ਰੱਤੀ ਮਾਸਾ ਥੱਲੇ ਤਿੰਨ ਸਪੀਡਾਂ ਜਿਹੜੀਆਂ T20 'ਚ ਆ ਗਈਆਂ ਨੋਰਮਲ ਮਿਡਲ ਮੀਡੀਅਮ ਅਤੇ ਲੋਅ ਜਿਹਨੂੰ 33% ਮੀਡੀਅਮ ਨੂੰ ਕਹਿ ਦਿੰਦੇ ਨੇ ਲੋਅ ਨੂੰ ਕਹਿ ਦਿੰਦੇ ਨੇ 50% ਇਹ ਤਿੰਨ ਸਪੀਡਾਂ ਨੇ ਇਹ ਤਿੰਨੇ ਸਪੀਡਾਂ ਤੁਸੀਂ ਕਰਾ ਜਿੱਦਾਂ ਦੀ ਵੀ ਤੁਹਾਨੂੰ ਲੋੜ ਆ ਤੁਸੀਂ ਕਰਾ ਸਕਦੇ ਹੋ 33% ਅਤੇ ਨੋਰਮਲ ਇਹ ਦੋਨੇ ਸਪੀਡਾਂ ਤੁਹਾਨੂੰ ਕੰਪਨੀ ਫਿੱਟ ਟਰੈਕਟਰਾਂ 'ਚ ਵੀ ਆ ਰਹੀਆਂ ਨੇ 50% ਵਾਲੀ ਸਿਰਫ ਤੁਹਾਨੂੰ ਆਪਸ਼ਨ ਆ 50% ਕੰਪਨੀ ਦਾ ਨਹੀਂ ਆਉਂਦਾ ਕੰਪਨੀ ਸਿਰਫ ਇੱਕ ਸ਼ਾਵਟ ਦੇ ਦਿੰਦੀ ਆ ਦਿੰਦੀ ਉਹ ਵੀ ਕੰਪਨੀ ਹੈ ਕਿ ਤੁਸੀਂ ਉਹਨੂੰ ਕਰਵਾ ਸਕਦੇ ਹੋ ਅਤੇ ਹੁਣ ਅੱਗੇ ਆਪਾਂ ਤੁਹਾਨੂੰ ਵੀਡੀਓ 'ਚ ਸਾਰੇ ਉਹ ਟਰੈਕਟਰ ਦਿਖਾਵਾਂਗੇ 33% ਨੋਰਮਲ ਤਾਂ ਸਾਰਿਆਂ ਨੇ ਦੇਖੇ ਹੀ ਆ 33% ਵਾਲੇ ਅਤੇ 50% ਵਾਲੇ ਠੀਕ ਹੈ ਜੀ ਉਹ ਅੱਗੇ ਆਪਾਂ ਵੀਡੀਓ ਤੁਹਾਨੂੰ ਦਿਖਾਉਂਦੇ ਸੋ ਜੇ ਆਹ ਟਰੈਕਟਰ ਤੋਂ ਆਪਾਂ ਸਟਾਰਟ ਕਰੀਏ ਇਹ 33% ਨੋਰਮਲ ਵਾਲਾ ਤਾਂ ਸਾਰਿਆਂ ਤੁਸੀਂ ਦੇਖੇ ਹੀ ਨੋਰਮਲ ਦੀ ਜੋ ਸਪੀਡ ਆ ਇਹ 60-55 ਟਰੈਕਟਰ ਆ ਇਹਦੇ 33% ਵਾਲੀ ਜਿਹੜੀ ਸਪੀਡ ਉਹ ਕੀਤੀ ਗਈ ਆ ਕੰਪਨੀ ਵੱਲੋਂ ਡੀਲਰ ਦੇ ਥਰੂ ਕਿੱਟ ਪਾ ਕੇ 33% ਦੀ ਸਪੀਡ ਦੇ ਨਾਲ ਇਹਦੀ ਜਿਹੜੀ ਲੋਅ 'ਚ ਸਪੀਡ ਆ 1800 RPM 'ਤੇ ਜਿੱਥੇ BHP ਪੂਰੀ ਕਰਦਾ ਇਹ ਉੱਥੇ ਆ ਰਹੀ ਆ ਇਹ 1.7 ਕਿਲੋਮੀਟਰ ਦੀ 1.7 'ਤੇ ਵੀ ਕੁੱਲ ਮਿਲਾ ਕੇ ਮਸਲਾ ਹੱਲ ਕਰਨ ਲੱਗ ਜਾਂਦਾ ਜਿੱਥੇ ਲਾਣ ਘੱਟ ਜਾਂ ਜਿੱਦਾਂ ਵੀ ਜੇ ਲਾਣ ਜ਼ਿਆਦਾ ਹੈ ਜਿੱਥੇ ਬਹੁਤਾ ਲਾਣ ਆ ਜਾਂ ਜੀਰੀਆਂ ਬਹੁਤ ਇਹੋ ਜਿਹੀਆਂ ਨੇ ਜਿੱਥੇ ਲਾਣ ਜ਼ਿਆਦਾ ਆ ਉੱਥੇ ਕਿਸੇ ਨੂੰ ਇਦੋਂ ਵੀ ਘੱਟ ਸਪੀਡ ਦੀ ਲੋੜ ਹੈ ਉਹ ਵੀ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਜ਼ਿਆਦਾਤਰ ਆਮ 1-70 'ਤੇ ਤਾਂ ਸੁਪਰ ਸੀਡਰ 'ਤੇ ਟਰੈਕਟਰ ਚੱਲਦੇ ਨੇ ਫਿਰ ਜੇ ਇਸ ਤੋਂ ਟਰੈਕਟਰ ਸਲੋਅ ਚੱਲਦਾ ਫਿਰ ਕੰਮ ਦਾ ਜਿਹੜਾ ਉਹ ਨਿਬੇੜ ਉਹ ਬਹੁਤ ਘੱਟ ਜਾਂਦਾ ਪਰ ਕੰਮ ਦੇ ਨਿਬੇੜ ਦੇ ਨਾਲ ਨਾਲ ਜੇ ਹੁਣ ਕਿਸੇ ਨੂੰ ਸੂਟ ਹੀ ਨਹੀਂ ਕਰ ਰਹੀ ਪਿੱਛੇ ਲਾਣ ਉਹ ਮਲਾਈ ਉਹ ਨਹੀਂ ਕਰ ਰਹੀ ਕਈ ਵਾਰ ਇੰਨਾ ਲਾਣ ਆਉਂਦਾ 1-1 ਕਿੱਲੇ 'ਚ 3-3 ਘੰਟੇ ਵਾਲਾ ਵੀ ਕੰਮ ਹੋ ਜਾਂਦਾ ਜੀਰੀ ਬਹੁਤ ਜ਼ਿਆਦਾ ਹੋ ਜਾਂਦੇ ਆ ਲਾਣ ਜੀਰੀਆਂ ਹੈਗੀਆਂ ਨੇ ਉਹਨਾਂ ਦੇ ਵਿੱਚ ਫਿਰ 50% ਜਿਹੜੀ ਸਪੀਡ ਘਟਾਉਣ ਵਾਲਾ ਉਹਨੂੰ 50% ਸਪੀਡ ਘਟਾਉਣ ਵਾਲਾ ਸਿਸਟਮ ਆ ਜਿਹੜਾ 2 ਤੋਂ ਪੂਰੀ 50 ਹੀ ਘੱਟ ਜੂਗੀ ਉਹ 1-1 ਤੋਂ ਥੱਲੇ ਰਹਿ ਜੂਗੀ ਉਹ ਵੀ ਤੁਹਾਨੂੰ ਦਿਖਾਵਾਂਗੇ ਹੁਣ ਆਹ ਤੁਸੀਂ ਦੇਖ ਸਕਦੇ ਹੋ ਪੂਰੀ ਸਫਾਈ ਆ ਰਹੀ ਆ 33% ਘਟਾ ਕੇ 1.7 ਦੀ ਸਪੀਡ ਅੱਗੇ ਜੇ ਆਪਾਂ ਇਹੀ ਮੈਂ ਵੀਡੀਓ ਦੇਖੀਏ ਆਹ ਜਿਹੜਾ ਟਰੈਕਟਰ ਚੱਲ ਰਿਹਾ 60-55 ਇਹਦੇ 50% ਵਾਲੀ ਗਰਾਰੀ ਆ ਜਿਹੜੀ ਉਹ ਪਾਈ ਗਈ ਹੈ ਇਹਦੀ ਜਿਹੜੀ ਸਪੀਡ ਆ ਉਹ ਪੂਰੀ 2 ਤੋਂ 50 ਲਾ ਲਓ 1 ਕਿਲੋਮੀਟਰ ਤੋਂ ਮਾੜੀ ਮੋਟੀ ਨਰਮੇ ਬਣ ਜਾਂਦੀ ਹੈ ਜਾਣੀ ਅੰਦਾਜ਼ਨ ਉਹਨੂੰ 50% ਵਾਲੀ ਕਿਹਾ ਜਾਂਦਾ
ਇਹਦੇ ਉਹ ਗਰਾਰੀ ਪਾਈ ਹੋਈ ਹੈ। ਇਹਦੀ ਸਪੀਡ ਆ ਜਿਹੜੀ ਉਹ 1 ਕਿਲੋਮੀਟਰ ਤੋਂ ਥੱਲੇ ਆ, ਬਿਲਕੁਲ ਟਰੈਕਟਰ ਹੌਲੀ ਚੱਲ ਰਿਹਾ, ਜਿਹਨੂੰ ਆਪਾਂ ਕਰੀਪਰ ਸਪੀਡ ਕਹਿ ਸਕਦੇ ਹਾਂ। ਇਨ ਦੀ ਐਂਡ ਜਿਹਨੂੰ ਵੀ ਲੋੜ ਹੈ ਸੱਜਣ ਨੂੰ, ਉਹ ਆਪਣੇ ਡੀਲਰਸ ਨਾਲ ਕੰਟੈਕਟ ਕਰ ਸਕਦੇ ਨੇ, ਜਿਹੜਾ ਉਹ ਮਸਲਾ ਹੱਲ ਹੋ ਗਿਆ, ਤੁਹਾਨੂੰ ਕਿਤੇ ਇਹ ਆ ਵੀ ਟੱਕਰਾਂ ਮਾਰਨ ਦੀ ਲੋੜ ਨਹੀਂ। ਅਤੇ ਇਹ ਸੀ ਵੀਡੀਓ, ਚੰਗੀ ਲੱਗੀ ਜ਼ਰੂਰ ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਗੇ ਕਲਿੱਪ ਆ ਉਹ ਵੀ ਤੁਸੀਂ ਦੇਖ ਲਓ। ਅਤੇ ਬਹੁਤ ਕੁਛ ਨਾ ਕਹਿੰਦਾ ਹੋਇਆ ਖਿਮਾ ਦਾ ਜੱਚ ਕੇ, ਬਹੁਤ ਬਹੁਤ ਧੰਨਵਾਦ।